ਪਟਿਆਲਾ ਵਿਖੇ ਪਿਛਲੇ ਐਤਵਾਰ ਪੁਲਿਸ ਵੱਲੋਂ ਅਧਿਆਪਕਾਂ ਦੇ ਪ੍ਰਦਰਸ਼ਨ ਦੌਰਾਨ ਲਾਠੀ ਚਾਰਜ ਕੀਤਾ ਗਿਆ ਸੀ ਜਿਸ ਦੇ ਵਿਰੋਧ ਵਿੱਚ ਸੂਬੇ ਭਰ ਵਿੱਚ ਜ਼ਿਲ੍ਹਾ ਅਧਿਆਪਕਾਂ ਵੱਲੋਂ ਪੰਜਾਬ ਸਰਕਾਰ ਦੀ ਅਰਥੀ ਫੂਕ ਪ੍ਰਦਰਸ਼ਨ ਕੀਤੇ ਗਏ। ਪਟਿਆਲਾ ਵਿੱਚ ਇੱਕ ਵਾਰ ਫਿਰ ਵੱਡੀ ਗਿਣਤੀ ਵਿੱਚ ਅਧਿਆਪਕਾਂ ਦਾ ਇਕੱਠ ਹੋਇਆ ਤੇ ਸਾਂਝੇ ਮੋਰਚੇ ਦੇ ਬੈਨਰ ਹੇਠ ਅਧਿਆਪਕਾਂ ਨੇ ਪੰਜਾਬ ਸਰਕਾਰ ਦੇ ਵਿਰੁੱਧ ਪ੍ਰਦਰਸ਼ਨ ਕੀਤਾ। ਇਸ ਪ੍ਰਦਰਸ਼ਨ ਦੌਰਾਨ ਅਧਿਆਪਕਾਂ ਨੇ ਇੱਕ ਵਾਰ ਫਿਰ ਮੁੱਖ ਮੰਤਰੀ ਦੇ ਘਰ ਮੋਤੀ ਬਾਗ ਪੈਲਸ ਦਾ ਰੁਖ ਕੀਤਾ, ਪਰ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਪੁਲਿਸ ਨੇ ਅਧਿਆਪਕਾਂ ਨੂੰ ਰਸਤੇ ਵਿੱਚ ਰੋਕਣ ਦਾ ਯਤਨ ਨਹੀਂ ਕੀਤਾ, ਸਗੋਂ ਉਹਨਾਂ ਨੂੰ YPS ਚੌਂਕ ਤੱਕ ਅੱਗੇ ਆਉਣ ਦਿੱਤਾ ਗਿਆ, ਜਿੱਥੇ ਹਰ ਵੇਲੇ ਮੁੱਖ ਮੰਤਰੀ ਦੀ ਸੁਰੱਖਿਆ ਦਾ ਪਹਿਰਾ ਲੱਗਿਆ ਰਹਿੰਦਾ ਹੈ। ਇਸ ਪ੍ਰਦਰਸ਼ਨ ਤੋਂ ਪਹਿਲਾਂ ਹੀ ਪੁਲਿਸ ਨੇ YPS ਚੌਂਕ ਤੇ ਮੋਤੀ ਬਾਗ ਪੈਲਸ ਨੂੰ ਜਾਣ ਵਾਲੀ ਸੜਕ ਤੇ ਬੈਰੀਕੇਡ ਲਗਾ ਲਏ ਸਨ। ਇਸ ਦੌਰਾਨ YPS ਚੌਂਕ ਵਿੱਚ ਅਧਿਆਪਕਾਂ ਅਤੇ ਪੁਲਿਸ ਵਿੱਚ ਹਲਕੀ ਧੱਕਾਮੁੱਕੀ ਵੇਖਣ ਨੂੰ ਮਿਲੀ, ਪਰ ਇਸ ਵਾਰ ਮਾਹੌਲ ਸ਼ਾਂਤ ਹੀ ਰਿਹਾ। ਇਸ ਮੌਕੇ ਅਧਿਆਪਕ ਆਗੂ ਹਰਿੰਦਰ ਸਿੰਘ ਨੇ ਦੱਸਿਆ ਕਿ ਐਤਵਾਰ ਨੂੰ ਉਹ ਮੁੱਖ ਮੰਤਰੀ ਨੂੰ ਮਿਲਣ ਲਈ ਮੋਤੀ ਬਾਗ ਪੈਲਸ ਵੱਲ ਜਾ ਰਹੇ ਸਨ, ਪਰ ਪੁਲਿਸ ਵੱਲੋਂ ਉਹਨਾਂ ਤੇ ਲਾਠੀ ਚਾਰਜ ਕੀਤਾ ਗਿਆ, ਜਿਸ ਦੀ ਅਧਿਆਪਕ ਕੜੀ ਨਿੰਦਾ ਕਰਦੇ ਹਨ। ਉਹਨਾਂ ਆਖਿਆ ਕਿ ਇਸ ਤਰ੍ਹਾਂ ਸਰਕਾਰ ਲਾਠੀਆਂ ਦੇ ਨਾਲ ਉਹਨਾਂ ਦੀ ਆਵਾਜ਼ ਅਤੇ ਹੱਕਾਂ ਨੂੰ ਦਬਾ ਨਹੀਂ ਸਕੇਗੀ, ਸਗੋਂ ਹਰ ਹੀਲੇ ਨਾਲ ਆਪਣੇ ਹੱਕ ਲੈ ਕੇ ਰਹਿਣਗੇ। ਮੇਰਾ ਨਾਮ ਹਰਿੰਦਰ ਸਿੰਘ ਹੈ ਜੀ। ਅਸੀਂ ਪਰਸੋਂ ਜੋ ਬੁਰਸ਼ਾ ਗਰਦੀ ਜਿਹੜੀ ਹੈ ਪੰਜਾਬ ਸਰਕਾਰ ਦੇ ਇਸ਼ਾਰੇ ਦੇ ਉੱਤੇ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਹੈ, ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਅਸੀਂ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਆਪਣਾ ਇਹ ਜਿਹੜਾ ਰੋਸ ਮਾਰਚ ਕਰ ਰਹੇ ਹਾਂ। ਅਸੀਂ ਇਸ ਟਾਈਮ YPS ਚੌਂਕ ਹੈ ਜਿਹੜਾ ਉੱਥੇ ਆਪਣਾ ਰੋਸ ਪ੍ਰਦਰਸ਼ਨ ਲੈ ਕੇ ਆਏ ਹਾਂ, ਅਤੇ ਅਸੀਂ ਜਿਹੜੇ ਸ਼ਹਿਰ ਦੇ ਲੋਕਾਂ ਨੂੰ ਇਸ ਪੰਜਾਬ ਸਰਕਾਰ ਦੀ ਜਿਹੜੀ ਗੂੰਗੀ ਬੋਲੀ ਬਣੀ ਬੈਠੀ ਆ, ਇਸ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਬਾਰੇ ਅਸੀਂ ਦੱਸ ਰਹੇ ਹਾਂ ਕਿ ਪਿਛਲੀ 2 ਸਾਲਾਂ ਤੋਂ ਸਰਕਾਰ ਜਿਹੜੀ ਹੈ 10 ਵਾਰ ਸਾਨੂੰ ਮੀਟਿੰਗਾਂ ਦੇ ਕੇ ਮੁੱਕਰ ਚੁੱਕੀ ਆ, ਅਤੇ ਹਰ ਵਾਰ ਮੀਟਿੰਗ ਦਿੰਦੇ ਆ। ਮੀਟਿੰਗ ਤੋਂ ਬਾਅਦ ਇਹ ਹਰ ਵਾਰ ਜਦੋਂ ਮੀਟਿੰਗ ਦਾ ਸਮਾਨ ਦਾ ਮੁੱਕਰ ਜਾਂਦੇ ਆ ਮੁੱਖ ਮੰਤਰੀ ਪੰਜਾਬ। ਇਸ ਕਰਕੇ 10 ਤਰੀਕ ਨੂੰ ਜਦੋਂ ਪੰਜਾਬ ਦੀਆਂ ਸਾਰੀਆਂ ਅਧਿਆਪਕ ਜਥੇਬੰਦੀਆਂ ਇੱਕ ਝੰਡੇ ਅਧਿਆਪਕ ਸੰਘਰਸ਼ ਕਮੇਟੀ ਦੇ ਬੈਨਰ ਥੱਲੇ ਇਕੱਠੀਆਂ ਹੋ ਕੇ ਮੋਤੀ ਮਹਿਲ ਵੱਲ ਰੋਸ ਮਾਰਚ ਕਰ ਰਹੀਆਂ ਸੀ, ਤਾਂ ਪੰਜਾਬ ਪੁਲਿਸ ਵੱਲੋਂ ਪੰਜਾਬ ਸਰਕਾਰ ਦੇ ਇਸ਼ਾਰੇ 'ਤੇ ਬਹੁਤ ਬੁਰੀ ਤਰੀਕੇ ਦੇ ਨਾਲ ਅਧਿਆਪਕਾਂ ਦੀ ਕੁੱਟਮਾਰ ਕੀਤੀ ਗਈ, ਜਿਹਦੇ ਵਿੱਚ ਬਹੁਤ ਸਾਰੀਆਂ ਲੇਡੀਜ਼ ਅਧਿਆਪਕਾਂ ਦੇ ਕਿਸੇ ਦਾ ਗੁੱਟ ਟੁੱਟ ਗਿਆ, ਕਿਸੇ ਦੇ ਮੋਢੇ ਦੇ ਉੱਤੇ ਸੱਟ ਲੱਗੀ ਆ, ਹੱਡੀਆਂ ਟੁੱਟੀਆਂ, ਕਿਸੇ ਦੀਆਂ ਲੱਤਾਂ ਟੁੱਟੀਆਂ। ਦੇਖੋ ਜੀ, ਜੇ ਉਹਨਾਂ ਨੇ ਕੋਈ ਸਾਡੇ ਅਧਿਆਪਕਾਂ ਦੇ ਲਈ ਪੰਜਾਬ ਦੇ ਲੋਕਾਂ ਲਈ ਕੁਛ ਕਰਨਾ ਤਾਂ ਉਹਨਾਂ ਨੂੰ ਕੋਈ ਮੰਗ ਪੱਤਰ ਦੀ ਜ਼ਰੂਰਤ ਨਹੀਂ, ਕੋਈ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਉਹਨਾਂ ਕੋਲ ਸਾਰੇ ਮੰਗ ਪੱਤਰ ਸੈਂਕੜੇ ਗਿਣਤੀਆਂ 'ਚ ਪਹੁੰਚੇ ਹੋਏ ਨੇ। ਇਸ ਕਰਕੇ ਜੇ ਉਹਨਾਂ ਨੇ ਕੋਈ ਸਾਡੇ ਅਧਿਆਪਕਾਂ ਦੇ ਲਈ ਲੋਕਾਂ ਦੇ ਲਈ ਕਰਨਾ ਤਾਂ ਉਹ ਸਾਫ਼ ਤੌਰ 'ਤੇ ਆਪਣੇ ਆਪ ਕਰ ਦੇਣ ਤਾਂ ਠੀਕ ਰਹੇਗਾ। ਬਿਊਰੋ ਰਿਪੋਰਟ, ਦ TV NRI।